गरीब आवाम के लिए लगाया जाता है, गरीब आवाम यहाँ पे परचेजिंग करने आती है और जो स्टॉल होल्डर है वो भी तकरीबन होना चाहिए क्योंकि घर बच्चों का रोजगार लगा हुआ अभी किराए के मकान से रहने जनाब मैं इस वक्त सनसिंह रोड और अपना मौजूद पीर बाजार लगा हुआ इस जगह के उत्ते और रफाया माता बाजार है। इस वजह तो बार बार बाजार भी ये बंद हो जाता है, लेकिन मैं क्या चलो बाजार की सूरत हाल देखने जाके कि साढ़े इलाके का बाजार आ मोहल्ले का बाजार आ ये बाजार लगता वा, लेकिन इनू बाजार नूं ना बंद करवाने की कोशिश की जाती क्योंकि दो तीन हफ्ते बाजार नहीं लगा और रफायामा वास्ते लोगों की मुहब्बत वास्ते सहूलत वास्ते बाजार लगवाया जाता ताकि गरीब लोग जोड़े इस इलाके के नज़दीक मार्केट वगैरह नहीं है लेकिन बाजार लगता और इलाके की सहूलत वास्ते बाजार लगवाया जाता और इनू बंद क्यों करवाया जाता है। ये मजीद सहूलत जी है ना ये अंदर लोगों को दुकानदारों के कोलों भी जाके पुछने कि उन्होंने की परेशानी बनती है इस बाजार लगन के नाल या उन्होंने कोई फायदा है ये जी सूरत हाल ये अंदर जाके मार्केट दुकानदारों के कोलों असी वाजा करते और पूछांगे। मेरे नज़दीक एक दुकानदार ने साढ़े को गारमेज का बहुत सारा अच्छा लगाया। अस्सलाम वालेकुम जी, की हाल जी? ठीक ठाक हो? अपना नाम की जे दस्सो? मलक सलीम मेरा नाम है। सलीम नाम जी? भाई सलीम एक किन्नी देर हो गई बाजार लगाउंदे आ तुहानू? मैनूं तकरीबन 15 साल हो गए। इस जगह ते उत्ते बाजार लांदे आ किन्नी देर हो गई? इत्थे हो गए तकरीबन 5-6-7 साल हो गए। अच्छा, इस बाजार दा तुहानू कोई फायदा है? फायदा है भाई, बच्चों दा रोजगार कमा खरीदा वा। जे कोई सियासी नजर हो रहा है तुहाडी मेहरबानी है बाजार नूं प्रॉपर लगाया जावे। लिहाजा कहिंदे ये बाजार जिहड़ा सियासत दी नज़र हो रहा, लेकिन ये सियासत दी नज़र नहीं होना चाहिए। यह बाजार जिहड़ा अच्छे वाला चलना चाहिए ताकि ये गरीब लोग ये भी दुकानदार ने जिहड़ा अपना रिज़क कमा के खड़दे ने और मकसद कि होर दुकान जिहड़े इलाके दे अहले इलाका दे जिहड़े लोग आ उन्हां वास्ते भी बहुत सारा फायदा वा कि चलो इस बाजार की बदौलत कि उन्होंने भी कोई अच्छा कपड़ा या सस्ता मिल जाता या बाजार आए आवाम का भी फायदा वा, साडा भी फायदा वा, आन जाण वाले का भी फायदा हैगा। बाजार नालों रह चीज चाहिए आ, लिहाजा सानू तंग ना किया जाए इस बाजार के सियासत वाले बहुत आन के तंग करते सानू सियासी नज़र हो रहा। ये बाजार जो सियासी वजूहात की बिना देते कहते बंद हो रहा, लेकिन मैं ना मजीद होर दुकानदारों के कोलों भी पूछना वा कि जड़ा दुकानदार की कहते ने। हाँ जी, की हाल जी? बिजी हो? अच्छा, साढ़े बुजुर्ग ने भी कहते जरा बिजी है ते होर जड़े भी मसल साढ़े को दुकानदार है उन्होंने पूछ लेने कि उन्होंने। अस्सलाम वालेकुम, की हाल है? सारे ठीक ठाक हो? शुक्र अल्लाह जी। जी बाजार सुने बंद हो रहा बारे को सानू दसोगे? सारे बड़ा ना सानू मतलब इहदा कि बड़ी ना तंगी हो रही है, बाजार बंद होने की वजह तो यही दिन दे हर काम दे है जिहदी वजह तो बहुत तंग करते हैं। बाजार बंद होने की वजह की है? वो जी वजह की है बाजार बंद होने की वजह यही है, कमेटी वाले तंग करते बहुत ज्यादा। जलील करदे सानू कम दे देण, गरीब आवाम ने जो उत्थों कमाना ओही खाना, बाजार ही बंद आ ते की खाएगा दसो। सही है जी, लोग कह रहे ना। आवाम हफ्ते बाद पैसे जमा करके इत्थे आंदी है, हर चीज बाजार नालों बारहत लैके जांदी है। सिर्फ और सिर्फ इत्थे चंद अनासर जिहड़े बदमाश बंदे नूं अपना शोरा मंडा वास्ते
ਇਹ ਬਾਜ਼ਾਰ ਖਤਮ ਕਰਨਾ ਚਾਹੁੰਦੇ ਨੇ ਤਾਂ ਕਿ ਇਹ ਬਾਜ਼ਾਰ ਖਤਮ ਹੋਵੇ, ਲੋਕ ਇੱਥੇ ਜ਼ਲੀਲ ਹੋਣ। ਸਿਆਸਤ ਦੀ ਨਜ਼ਰ ਹੋ ਰਿਹਾ ਇਹ ਸਿਆਸਤ ਦੀ ਨਜ਼ਰ ਹੋ ਰਿਹਾ, ਲਹਿਜ਼ਾ ਤੁਸੀਂ ਇਹ ਕੋਸ਼ਿਸ਼ ਕਰੋ ਕਿ ਬਾਜ਼ਾਰ ਮਤਵਾਤਰ ਲੱਗੇ ਆਵਾਮ ਦੀ ਸਹੂਲਤ ਵਾਸਤੇ। ਅੱਛਾ, ਠੀਕ ਆ, ਤਾਂ ਕਿ ਜਿਹੜੇ ਦੂਸਰੇ ਅਨਾਸਰ ਹੈ ਨਾ ਉਹ ਫਾਇਦਾ ਚੁੱਕ ਕੇ ਆਵਾਮ ਨੂੰ ਨੁਕਸਾਨ ਨਾ ਪਹੁੰਚਾ ਸਕਣ। ਤੁਸੀਂ ਲੋਕਾਂ ਦਾ ਕਹਿਣਾ ਕਿ ਇਹ ਬਾਜ਼ਾਰ ਜਿੱਦਾਂ ਸਿਆਸਤ ਦੀ ਨਜ਼ਰ ਹੋ ਰਿਹਾ, ਪਰ ਇਹ ਸਿਆਸਤ ਦੀ ਨਜ਼ਰ ਹੁਣ ਨਹੀਂ ਦੇਣਾ ਸੀ ਕਿ ਮਸਦ ਇਹ ਹੋਰ ਵੀ ਦੁਕਾਨਦਾਰਾਂ ਦੇ ਨਾਲ ਗੱਲ ਕਰਦੇ ਹਾਂ। ਅਸਲਾਮ ਵਾਲੇਕੁਮ ਜੀ। ਵਾਲੇਕੁਮ ਅਸਲਾਮ। ਕੀ ਨਾਮ ਜੀ ਆਪਣਾ? ਮੇਰਾ ਨਾਮ ਅਬਦੁਲ ਮਜੀਦ ਹੈ। ਆਪਣਾ ਕਾਹਦਾ ਕੰਮ ਹੈਗਾ ਜੀ? ਬਰਤਨ ਕੱਪ। ਅੱਛਾ ਜੀ, ਤੇ ਸੁਣਿਆ ਬਾਜ਼ਾਰ ਬੰਦ ਹੋ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ? ਇਹ ਮੈਂ ਡਿਸਟ੍ਰਿਕਟ ਇੰਤਜ਼ਾਮੀਆਂ ਨੂੰ ਰਿਕੁਐਸਟ ਕਰ ਰਹਾ ਹੂੰ, ਪਲੀਜ਼ ਕਾਇੰਡਲੀ ਲੈਟ ਡੂ ਆਵਰ ਵਰਕ, ਇਸ ਕੋ ਸਿਆਸਤ ਕੀ ਨਜ਼ਰ ਮਤ ਹੋਣੇ ਦੇ, ਹਮਾਰਾ ਰੋਜ਼ਗਾਰ ਇਸੀ ਸੇ ਵਾਬਸਤਾ ਹੈ, ਹਮਾਰੇ ਬੱਚੇ ਭੁੱਖੇ ਮਰ ਜਾਏਂਗੇ। ਔਰ ਹਮਾਰੀ ਜੇ ਡਿਸਟ੍ਰਿਕਟ ਇੰਤਜ਼ਾਮੀਆ ਸੇ ਰਿਕੁਐਸਟ ਇਹ ਹੈ ਕਿ ਪਲੀਜ਼ ਕਾਇੰਡਲੀ ਇਸ ਕੋ ਕੋਈ ਸਿਆਸੀ ਰੰਗ ਮਤ ਦੇ, ਹਮਾਰੀ ਰਿਕੁਐਸਟ ਇਹ ਹੈ। ਭਾਈ ਹੁਣ ਕਹਿ ਰਹੇ ਕਿ ਜਿੱਦਾਂ ਜੀ ਕੀ ਇਹਦਾ ਨਾ ਬਾਜ਼ਾਰ ਜਿਹੜਾ ਸਾਡਾ ਹੈ ਇਹ ਸਿਆਸਤ ਦੀ ਨਜ਼ਰ ਹੋ ਰਿਹਾ, ਇਹਨਾਂ ਦਾ ਵੀ ਇਹ ਤੁਹਾਡਾ ਮਾਸ਼ਾਅੱਲਾ ਕਿੰਨੇ ਅਰਸਾ ਹੋ ਗਿਆ ਤੁਹਾਨੂੰ ਇਹ ਬਾਜ਼ਾਰ ਲਗਾਉਂਦੇ ਆ? ਇਹ ਸਾਨੂੰ 10 ਸਾਲ ਹੋ ਗਏ ਬਾਜ਼ਾਰ ਲਾਉਂਦੇ ਆ। ਅੱਛਾ ਜੀ, ਇੱਥੋਂ ਮਕਸਦ ਅੱਲਾ ਦਾ ਕਰਮ ਆ ਕਿ ਤੁਸੀਂ ਅੱਛਾ ਰੋਜ਼ਗਾਰ ਕਮਾ ਰਹੇ? ਅਸੀਂ ਇੱਥੋਂ ਰੋਜ਼ੀ ਰੋਟੀ ਕਮਾ ਕੇ ਆਪਣੇ ਬੱਚੇ ਪਾਲ ਰਹੇ ਹਾਂ, ਆਪਣੇ ਬੱਚਿਆਂ ਨੂੰ ਐਜੂਕੇਸ਼ਨ ਦਿਲਵਾ ਰਹੇ ਹਾਂ, ਅਗਰ ਬਾਜ਼ਾਰ ਬੰਦ ਹੋ ਗਿਆ ਅਸੀਂ ਭੁੱਖੇ ਮਰ ਜਾਵਾਂਗੇ। ਦੇਖਿਆ ਜੀ, ਤੁਸੀਂ ਲੋਕਾਂ ਦੇ ਕੋਲੋਂ ਸੁਣਿਆ ਕਿ ਇਹਨਾਂ ਦੇ ਕਹਿੰਦੇ ਕਿ ਬਾਜ਼ਾਰ ਜਿਹੜਾ ਚੱਲ ਰਿਹਾ ਔਰ ਬਾਜ਼ਾਰ ਜਿਹੜਾ ਸਿਆਸਤ ਦੀ ਨਜ਼ਰ ਹੋ ਰਿਹਾ, ਨਹੀਂ ਹੋਣਾ ਚਾਹੀਦਾ। ਸਰ ਕੀ ਹਾਲ ਹੈ? ਠੀਕ ਠਾਕ ਹੋ? ਥੋੜ੍ਹਾ ਜਿਹਾ ਟਾਈਮ ਹੈਗਾ ਜੀ ਆਪਣੇ ਕੋਲ? ਅੱਛਾ, ਚਲੋ ਜੀ, ਜ਼ਰਾ ਕਈਆਂ ਦੇ ਕੋਲ ਕਸਟਮਰ ਆ ਨਾ, ਕਸਟਮਰ ਖਲੋਤੇ ਹੁਣ ਫਿਰ ਉਹ ਆਪਣੀ। ਸਲਾਮ ਅਲੈਕਮ ਸਰ, ਕੀ ਹਾਲ ਆ? ਠੀਕ ਠਾਕ ਹੋ? ਹੋਰ ਰਾਜ਼ੀ ਹੋ? ਆਪਣਾ ਨਾਮ ਤਾਂ ਦੱਸੋ ਜ਼ਰਾ। ਅੱਛਾ ਅਮਰ ਭਾਈ, ਕੀ ਸੁਣਿਆ ਬਾਜ਼ਾਰ ਬੰਦ ਹੋ ਰਿਹਾ, ਕੀ ਇਹਦੇ ਬਾਰੇ ਕਹਿਣਾ ਚਾਹ ਰਹੇ ਹੋ? ਭਾਈ, ਸਾਡਾ ਰੋਜ਼ਗਾਰ ਬੰਦ ਹੋ ਰਿਹਾ ਵਾ, ਅਸੀਂ ਤਾਂ ਬਸ ਇਹੀ ਕਹਿ ਰਹੇ ਹਾਂ ਕਿ ਅਸੀਂ ਆਪਣਾ ਬਾਜ਼ਾਰ ਲਾ ਰਹੇ ਹਾਂ, ਚੁੱਪ ਕਰਕੇ ਲਾਈ ਜਾਈਏ। ਇਹ ਹੁਣ ਸਾਡਾ ਬਾਜ਼ਾਰ ਜਿਹੜਾ ਸਿਆਸਤ ਦੇ ਵਿੱਚ ਆ ਰਿਹਾ ਵਾ, ਅਸੀਂ ਪਹਿਲੇ ਵੀ ਬਾਜ਼ਾਰ ਲਾ ਰਹੇ, ਇੰਨੀ ਦੇਰ ਤੋਂ ਕਦੇ ਰੋਲਾ ਨਹੀਂ ਬਣਿਆ। ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਬਾਜ਼ਾਰ ਲਗਾਉਂਦੇ ਆ? 4 ਸਾਲ ਹੋ ਗਏ ਹੋਣੇ। 4 ਸਾਲ ਤੋਂ ਬਾਜ਼ਾਰ ਲਗਾ ਰਹੇ? 4 ਸਾਲ ਹੋ ਗਏ, ਲੇਕਿਨ ਆ ਬਾਜ਼ਾਰ ਹੁਣ ਆ ਕੇ 2-3 ਵਾਰੀ ਹੋ ਗਈ ਆ ਕਿ ਇੱਥੇ ਵੀ ਸਿਆਸਤ ਖੇਡੀ ਜਾ ਰਹੀ ਆ। ਦੇਖਿਆ ਜੀ, ਦੁਕਾਨਦਾਰ ਤੁਹਾਨੂੰ ਦੱਸ ਰਿਹਾ ਕਿ ਜਿਹੜਾ ਨਾ ਸਿਆਸਤ ਦੀ ਨਜ਼ਰ ਹੋ ਰਿਹਾ ਬਾਜ਼ਾਰ। ਹੋਰ ਵੀ ਸਾਡੇ ਕੋਲ ਭਾਈ ਹੋਣੀ ਬੈਠੇ ਜਿਹੜੇ ਬੜੇ ਅਰਸੇ ਤੋਂ, ਕਾਫੀ ਅਰਸੇ ਤੋਂ ਬਾਜ਼ਾਰ ਲਗਾ ਰਹੇ ਆ। ਕੀ ਹਾਲ ਆ ਸਰ? ਠੀਕ ਠਾਕ ਹੋ? ਅੱਲਾ ਦਾ ਸ਼ੁਕਰ। ਆਪਣਾ ਨਾਮ ਦੱਸੋ ਜ਼ਰਾ। ਮੇਰਾ ਨਾਮ ਇਹਸਾਨ। ਭਾਈ ਜਾਨ, ਕਿੰਨਾ ਅਰਸੇ ਤੋਂ ਤੁਸੀਂ ਇਹ ਬਾਜ਼ਾਰ ਲਗਾ ਰਹੇ? ਸਾਨੂੰ 7-8 ਸਾਲ ਹੋ ਗਏ ਬਾਜ਼ਾਰ ਲਾਉਂਦੇ। ਔਰ ਇਹ ਬਾਜ਼ਾਰ ਤੁਹਾਡੇ ਬਿਹਤਰ ਵਾਸਤੇ, ਕੰਮ ਰੋਜ਼ਗਾਰ ਵਾਸਤੇ ਠੀਕ ਆ? ਅੱਲਾ ਦਾ ਸ਼ੁਕਰ ਹੈ ਜੀ। ਇਹਦੇ ਬਾਰੇ ਕੀ ਕਹਿਣਾ ਚਾਹ ਰਹੇ, ਜਿਹੜਾ ਬਾਰ ਬਾਰ ਬੰਦ ਹੁੰਦਾ ਜਾਂ ਕਿਉਂ ਹੁੰਦਾ? ਇਹ ਬੰਦ ਨਹੀਂ ਹੋਣਾ ਚਾਹੀਦਾ ਕਿਉਂਕਿ ਇਹ ਸਾਡੇ ਘਰ ਬੱਚਿਆਂ ਦਾ ਰੋਜ਼ਗਾਰ ਲੱਗਾ ਵਾ, ਅਸੀਂ ਕਿਰਾਏ ਦੇ ਮਕਾਨ 'ਤੇ ਰਹਿੰਦੇ ਹਾਂ। ਅੱਛਾ, ਉਹ ਫਿਰ ਪਰੇਸ਼ਾਨੀ ਬਣਦੀ ਆ, ਕੋਈ ਈਦ ਸਿਰ 'ਤੇ ਆਈ ਆ, ਲਿਹਾਜ਼ਾ ਇਹਨੂੰ ਬੰਦ ਨਾ ਕੀਤਾ। ਸਿਆਸਤ ਦੀ ਨਜ਼ਰ ਹੁੰਦਾ ਬਾਜ਼ਾਰ, ਸਿਆਸਤ ਦੀ ਨਜ਼ਰ, ਜਦੋਂ ਇਲੈਕਸ਼ਨ ਹੁੰਦੇ ਆ ਉਦੋਂ ਬਾਜ਼ਾਰ ਬੰਦ ਹੋ ਜਾਂਦੇ। ਸਾਨੂੰ ਰੋਜ਼ਗਾਰ ਨਾ, ਸਾਨੂੰ ਸਿਆਸਤ ਦੀ ਨਜ਼ਰ ਨਾ ਨਹੀਂ ਹੋਣਾ ਚਾਹੀਦਾ। 6-7 ਸਾਲ ਹੋ ਗਏ ਲਾ ਰਹੇ ਹਾਂ, ਹੁਣ ਸਿਆਸਤਾਂ ਆ ਗਈਆਂ ਵਾ, ਉਹਦੀ ਵਜ੍ਹਾ ਨਾਲ ਸਾਡਾ ਰੋਜ਼ਗਾਰ ਨਾ ਵਾਹ ਹੋ ਰਿਹਾ। ਅੱਛਾ ਜੀ, ਦੇਖ ਰਹੇ ਤੁਸੀਂ ਕਾਫੀ ਸਾਰੇ ਲੋਕਾਂ ਦੇ ਕੋਲੋਂ, ਮੈਂ ਜਿਹੜਾ ਦੁਕਾਨਦਾਰਾਂ ਦੇ ਕੋਲੋਂ ਪੁੱਛਿਆ ਵਾ, ਉਹ ਇਹੀ ਕਹਿ ਰਿਹਾ ਕਿ ਜਿਹੜਾ ਬਾਜ਼ਾਰ ਆ ਨਾ ਇਹ ਤਕਰੀਬਨ ਸਿਆਸਤ ਦੀ ਨਜ਼ਰ ਹੁੰਦਾ ਵਾ। ਇਹਨੂੰ ਕੁਛ ਲੋਕ ਜਿਹੜੇ ਐਸੇ ਹੈਗੇ ਬਾਜ਼ਾਰ ਦੇ ਜਾਂ ਇਲਾਕੇ ਦੇ, ਕੁਛ ਐਸੇ ਲੋਕ ਨੇ ਜਿਹੜਾ ਬਾਜ਼ਾਰ ਨੂੰ ਬੰਦ ਕਰਵਾਉਣਾ ਚਾਹ ਰਹੇ ਨੇ, ਇਹ ਬਾਜ਼ਾਰ ਨਹੀਂ ਚੱਲਣ ਦੇ ਰਹੇ। ਲਿਹਾਜ਼ਾ ਲੋਕਾਂ ਦਾ ਵੀ ਮਕਸਦ ਦੇਖਿਆ ਵਾ, ਇੱਥੇ ਕਾਫੀ ਸਾਰੇ ਲੋਕ ਤੁਸੀਂ ਦੇਖਦੇ ਹੋਣੇ ਬਾਜ਼ਾਰ ਦੇ ਵਿੱਚ ਖਰੀਦੋ ਫਰੋਖਤ ਦਾ ਨਿਜ਼ਾਮ ਚੱਲ। ਸਲਾਮ ਅਲੈਕਮ, ਕੀ ਹਾਲ ਹੈ ਸਰ? ਠੀਕ ਠਾਕ ਹੋ? ਹੋਰ ਰਾਜ਼ੀ ਸਰ? ਅਤੇ ਮੈਂ ਮਜ਼ੀਦ ਹੋਰ ਦੁਕਾਨਦਾਰਾਂ ਦੇ ਕੋਲੋਂ ਵੀ ਪੁੱਛਣਾ ਵਾ ਜਨਾਬ ਕਿ ਉਹਨਾਂ ਦਾ ਕੀ ਕਹਿਣੇ। ਅਸਲਾਮ ਅਲੈਕਮ, ਕੀ ਹਾਲ ਆ ਸਰ? ਠੀਕ ਠਾਕ ਹੋ? ਸੁਣਿਆ ਬਾਜ਼ਾਰ ਬੰਦ ਬੁੰਦ ਹੋ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਭਾਈ, ਬਾਜ਼ਾਰ ਬੰਦ ਹੋ ਰਿਹਾ, ਅਸੀਂ ਕਹਿੰਦਾ ਨਾ ਹੋਵੇ, ਰੋਜ਼ਗਾਰ ਲੱਗਾ ਦਾ ਬੰਦਿਆਂ ਦਾ ਸਾਰਿਆਂ ਦਾ, ਆਈਦਾ ਵਾ ਕੋਈ ਰਿਜ਼ਕ। ਕਿੰਨਾ ਅਰਸਾ ਹੋ ਗਿਆ ਤੁਹਾਨੂੰ ਬਾਜ਼ਾਰ? 6-7 ਸਾਲ ਹੋ ਗਏ ਬਾਜ਼ਾਰ ਲਾਉਂਦੇ ਆ, ਤੇ ਆਈਦਾ ਵਾ ਕੋਈ ਰਿਜ਼ਕ ਕਮਾਈਦਾ, ਇੱਥੇ ਆ ਕੇ ਤੇ ਬਾਜ਼ਾਰ ਬਿਹਤਰ ਆ, ਯਾਨੀ ਕਿ ਤੁਹਾਡੇ ਰਿਜ਼ਕ ਵਾਸਤੇ? ਹਾਂਜੀ, ਬਿਹਤਰ ਆ ਜੀ। ਅੱਛਾ, ਬਿਹਤਰ ਆ ਜੀ? ਬਿਹਤਰ ਨਹੀਂ, ਬਹੁਤ ਬਿਹਤਰ ਆ। ਅੱਛਾ ਜੀ, ਕਿਉਂਕਿ ਹਰ ਬੰਦਾ ਦੁਕਾਨਦਾਰੀ ਦੁਕਾਨ ਨਹੀਂ ਲੈ ਸਕਦਾ ਰਹਿ ਕੇ, ਹਾਂਜੀ, ਕਿ ਮਾੜਾ ਬੰਦਾ ਹੈ, ਮਾੜਾ ਮੋਟਾ, ਸਾਨੂੰ ਵੀ ਫਾਇਦਾ, ਸਾਨੂੰ ਵੀ ਫਾਇਦਾ, ਅਸੀਂ ਆਪਣਾ ਰੋਜ਼ਗਾਰ ਕਮਾ ਰਹੇ, ਦੁਕਾਨ ਦਾ ਐਡਵਾਂਸ ਨਹੀਂ ਦੇ ਹੁੰਦਾ, ਠੀਕ ਆ, ਹਰ ਬੰਦੇ ਕੋਲ ਇੰਨੀ ਆਮਦਨ ਨਹੀਂ ਹੈ, ਹਾਲਾਤ ਤੁਹਾਡੇ ਸਾਹਮਣੇ, ਅਲਹਮਦੁਲਿਲਾ ਅੱਛਾ ਰਿਜ਼ਕ ਮਿਲ ਰਿਹਾ ਵਾ ਅਤੇ ਅਸੀਂ ਰਾਜ਼ੀ ਹੋ।
ਇਹ ਵੀ ਦੁਕਾਨਦਾਰ ਭਾਈ ਜੀ ਨਹੀਂ ਦੱਸ ਰਹੇ ਜਿਸ ਤਰ੍ਹਾਂ ਇਹਨਾਂ ਦੇ ਕੋਲ ਬੱਚਿਆਂ ਦੇ ਗਾਰਮੈਂਟਸ ਦਾ ਕੱਪੜਿਆਂ ਦਾ ਕੰਮ ਆ ਲੇਕਿਨ ਲਿਹਾਜ਼ਾ ਕਾਫੀ ਕੰਮ 5-6 ਸਾਲ ਤੋਂ ਕਹਿੰਦੇ ਬਾਜ਼ਾਰ ਲਗਾ ਰਹੇ ਆ ਲੇਕਿਨ ਇਹ ਸਿਆਸਤ ਦੀ ਨਜ਼ਰ ਜਿਹੜਾ ਹਾਂਜੀ ਬਹੁਤ ਮਸਲਾ ਬਣਦਾ ਜਦੋਂ ਬੰਦ ਹੁੰਦਾ ਜਾਂ ਕਮੇਟੀ ਵਾਲੇ ਆ ਕੇ ਤੰਗ ਜ਼ਾਹਰ ਆ ਜਦੋਂ ਇੱਕ ਬਾਜ਼ਾਰ ਇੱਕ ਬੰਦੇ ਦਾ ਰੋਜ਼ਗਾਰ ਸਿਸਟਮ ਆ ਜਦੋਂ ਉਹਨੇ ਦਿਨ ਨੂੰ ਕਮਾ ਕੇ ਇੱਥੋਂ ਖੜਨਾ ਵਾ ਉਹਦਾ ਰਿਜ਼ਕ ਦਾ ਸਿਸਟਮ ਨਹੀਂ ਬਣਨਾ ਉਹ ਪਰੇਸ਼ਾਨੀ ਅਤੇ ਤੰਗੀ ਮੁਸੀਬਤ ਹੈ ਉਹਦੇ ਵਾਸਤੇ ਬਣਦੀ ਹੈ ਜਨਾਬ ਅਤੇ ਹੋਰ ਜਿਹੜੇ ਇੱਥੇ ਸਾਡੇ ਕੋਲ ਦੋਸਤ ਬੈਠੇ ਆ ਜਿਨ੍ਹਾਂ ਦੀ ਕੱਪੜੇ ਦੀ ਦੁਕਾਨ ਆ ਮੈਂ ਉਹਨਾਂ ਦੇ ਕੋਲੋਂ ਵੀ ਪੁੱਛਣਾ ਵਾਂ ਕਿ ਉਹ ਇਸ ਬਾਰੇ ਕੀ ਕਹਿੰਦੇ ਅਸਲਾਮ ਵਾਲੇਕਮ ਸਰ ਕੀ ਹਾਲ ਹੈ ਸਲਾਮ ਸਰ ਕੀ ਹਾਲ ਹੈ ਸਰ ਆਪਣਾ ਨਾਮ ਦੱਸੋ ਪਹਿਲੇ ਨਾਮ ਜੀ ਰਜ਼ਾ ਪਾਸ ਹੈ ਹਾਂਜੀ ਕੱਪੜੇ ਦਾ ਕੰਮ ਕਰੀਦਾ ਏ TMO ਬਾਜ਼ਾਰ ਬੰਦ ਕਰਾਉਣਾ ਚਾਹੁੰਦੀ ਏ ਸਾਡਾ ਗਰੀਬ ਆਵਾਮ ਅਸੀਂ ਰੋਜ਼ਗਾਰ ਲੱਗਾ ਏ 7 ਸਾਲ ਤੋਂ ਲਗਾ ਰਹੇ ਇੱਥੇ ਬਾਜ਼ਾਰ ਅਤੇ ਲਿਹਾਜ਼ਾ ਇਹਨਾਂ ਨੂੰ ਬਾਜ਼ਾਰ ਨਹੀਂ ਬੰਦ ਕਰਨਾ ਚਾਹੀਦਾ ਸਿਆਸਤ ਆਪਣੀ ਜਗ੍ਹਾ ਏ ਸਾਡਾ ਰੋਜ਼ਗਾਰ ਨਾ ਬੰਦ ਇਹ ਸਿਆਸਤ ਦੀ ਵਜ੍ਹਾ ਨਾਲ ਬੰਦ ਹਾਂਜੀ ਇਹ ਸਿਆਸਤ PTI ਦਾ ਨੂਨ ਲੀਗ ਦਾ ਮਸਲਾ ਏ ਸਰ ਸਮਾਨ ਚੁੱਕਣ ਦੀ ਕੋਸ਼ਿਸ਼ ਕਰਦੇ ਬਾਜ਼ਾਰ ਬੰਦ ਕਰੋ ਹਾਂਜੀ ਦੇਖਦੇ ਭਾਈ ਤੁਸੀਂ ਦੁਕਾਨਦਾਰਾਂ ਦੀ ਗੱਲ ਸੁਣੀ ਹੈ ਕਿ ਉਹ ਕਹਿੰਦੇ ਜੇ ਅਗਰ ਸਾਨੂੰ ਪਰੇਸ਼ਾਨੀ ਬਣਦੀ ਕਾਰਪੋਰੇਸ਼ਨ ਵਾਲੇ ਅਗਰ ਆਉਂਦੇ ਨੇ ਅਤੇ ਉਹ ਆ ਕੇ ਕੀ ਕਰਦੇ ਨੇ ਉਹਨਾਂ ਨੇ ਕੋਈ ਨਹੀਂ ਇਹਨਾਂ ਦੇ ਦੁਕਾਨਦਾਰਾਂ ਦਾ ਨੁਕਸਾਨ ਕਰਨਾ ਹੁੰਦਾ ਇਹਨਾਂ ਦਾ ਸਮਾਨ ਚੁੱਕ ਕੇ ਲੈ ਜਾਣਗੇ ਜਾਂ ਇਹਨਾਂ ਦਾ ਕੋਈ ਟੁੱਟ ਭੱਜ ਹੋ ਜਾਂਦੀ ਹੈ ਇਸ ਵਜ੍ਹਾ ਤੋਂ ਨਾ ਬਹੁਤ ਸਾਰੀਆਂ ਇਹਨਾਂ ਨੂੰ ਪਰੇਸ਼ਾਨੀਆਂ ਬਣਦੀਆਂ ਅਤੇ ਹੋਰ ਵੀ ਦੁਕਾਨਦਾਰ ਸਾਹਿਬ ਇੱਥੇ ਹੈਗੇ ਨੇ ਜਿਹੜੇ ਮੈਂ ਕੋਸ਼ਿਸ਼ ਕਰਾਂਗਾ ਅਤੇ ਲੋਕਾਂ ਦੇ ਦੁਕਾਨਦਾਰਾਂ ਦਾ ਬਹੁਤ ਸਾਰਾ ਮਸਲਾ ਮਿਸਾਲ ਜਿਹੜਾ ਕਿ ਸਿਆਸਤ ਦੀ ਨਜ਼ਰ ਹੋ ਰਿਹਾ ਬਾਜ਼ਾਰ ਔਰ ਸਿਆਸਤ ਦੀ ਵਜ੍ਹਾ ਤੋਂ ਇਹ ਬੰਦ ਹੁੰਦਾ ਔਰ ਇਹ ਬੰਦ ਨਹੀਂ ਹੋਣਾ ਚਾਹੀਦਾ ਦੁਕਾਨਦਾਰਾਂ ਦਾ ਇਹ ਕਹਿਣਾ ਕਿ ਰਿਜ਼ਕ ਕਮਾ ਕੇ ਖਾਂਦੇ ਅਸੀਂ ਇੱਥੋਂ ਰਿਜ਼ਕ ਕਮਾਈ ਦਾ ਵਾ ਖੜੀ ਦਾ ਵਾ ਅਤੇ ਮੈਂ ਆਹ ਲੰਡੇ ਵਾਲਾ ਬਾਜ਼ਾਰ ਇੱਥੇ ਯਾਨੀ ਕਿ ਇਹ ਬਣਾਇਆ ਵਾ ਇੱਥੇ ਯਾਨੀ ਕਿ ਲੰਡੇ ਦਾ ਵੀ ਸਾਰਾ ਕੁਛ ਦੁਕਾਨਦਾਰ ਆਏ ਨੇ ਇਹ ਆਪਣਾ ਆਪਣਾ ਮਾਲ ਵੇਚਦੇ ਨੇ ਇਹਨਾਂ ਦੇ ਕੋਲ ਕਾਫੀ ਸਾਰਾ ਹੁੰਦਾ ਵਾ ਇਹਨਾਂ ਦੇ ਕੋਲੋਂ ਵੀ ਪੁੱਛਦੇ ਹਾਂ ਜਿਨ੍ਹਾਂ ਦੇ ਕੋਲ ਲੰਡੇ ਦਾ ਕੰਮ ਆ ਇਹਨਾਂ ਨੂੰ ਪੁੱਛਦੇ ਹਾਂ ਕਿ ਕਿੰਨੇ ਸਾਲ ਤੋਂ ਭਾਅ ਜੀ ਲਗਾ ਰਹੇ ਤੁਸੀਂ ਬਾਜ਼ਾਰ 8 ਸਾਲ ਤੋਂ ਲਾ ਰਹੇ ਜੀ ਇੱਥੇ ਅੱਛਾ ਅਤੇ ਭਾਅ ਜੀ ਤੁਹਾਡੇ ਰਿਜ਼ਕ ਵਾਸਤੇ ਕਿਸ ਤਰ੍ਹਾਂ ਬਾਜ਼ਾਰ ਹੈ 4 ਵਾਰੀਆਂ ਹੋਈਆਂ ਬਹੁਤ ਪਰੇਸ਼ਾਨ ਹੋਏ ਪਏ ਆ ਅੱਛਾ ਬਾਜ਼ਾਰ ਨਹੀਂ ਲੱਗਣ ਦੇ ਰਿਹਾ ਨਹੀਂ ਲੱਗ ਕਦੀ ਮੰਜੇ ਚੱਕ ਕੇ ਕਦੀ ਮੰਜੇ ਚੱਕ ਕੇ ਲੈ ਜਾਂਦੇ ਕਹਿੰਦੇ ਜੀ PTI ਦਾ ਬਾਜ਼ਾਰ ਆ ਬਾਜ਼ਾਰ ਨਹੀਂ ਲੱਗਣ ਦੇਣਾ ਅੱਛਾ ਤੇ ਕਦੀ ਮੰਜੇ ਚੱਕ ਕੇ ਲੈ ਜਾਂਦੇ ਕਦੀ ਮਾਲ ਚੱਕ ਕੇ ਲੈ ਜਾਂਦੇ ਆ ਯਾਨੀ ਕਿ ਸਿਆਸਤ ਦੀ ਨਜ਼ਰ ਹੋ ਰਿਹਾ ਬਾਜ਼ਾਰ ਬਿਲਕੁਲ ਹੈ ਸਿਆਸਤ ਕੰਮ ਹੀ ਸਿਆਸਤ ਦਾ ਰਹਿ ਗਿਆ ਜੀ ਮਾੜੇ ਬੰਦੇ ਮਾਰਤੇ ਫੜ ਗਏ ਇਹਨਾਂ ਨੇ ਸਾਰੇ ਤੁਹਾਨੂੰ ਇਸ ਬਾਜ਼ਾਰ ਤੋਂ ਫਾਇਦਾ ਹੈ ਸ਼ੁਕਰ ਅਲਹਮਦੁਲਿਲਾ ਬੱਚਿਆਂ ਦਾ ਰਿਜ਼ਕ ਚੱਲਦਾ ਸਾਡੇ ਦਾ ਜੀ ਇੱਥੋਂ ਰਿਜ਼ਕ ਕਮਾ ਕੇ ਖੜ ਕੇ ਲੈ ਕੇ ਜਾ ਰਹੇ ਬੇਸ਼ੱਕ ਅਸੀਂ ਇੰਤਜ਼ਾਮੀਆਂ ਤੁਹਾਡੇ ਨਾਲ ਅੱਛੀ ਹੈ ਬਹੁਤ ਅੱਛੀ ਇੰਤਜ਼ਾਮੀਆਂ ਇੰਤਜ਼ਾਮੀਆਂ ਲੋਕ ਤੁਹਾਨੂੰ ਪਰੇਸ਼ਾਨੀ ਕੋਈ ਹੈ ਨਹੀਂ ਸਾਨੂੰ ਤਾਵਨ ਕਰਦੇ ਆ ਦੇਖਿਆ ਜੀ ਦੁਕਾਨਦਾਰ ਕਹਿ ਰਹੇ ਨੇ ਕਿ ਅਗਰ ਸਾਨੂੰ ਇੰਤਜ਼ਾਮੀਆਂ ਦੇ ਕੋਲੋਂ ਕੋਈ ਪਰੇਸ਼ਾਨੀ ਨਹੀਂ ਹੈ ਇਹ ਫਲਾਈ ਕੰਮ ਹੈ ਕਿ ਯਾਨੀ ਕਿ ਬਾਜ਼ਾਰ ਇਲਾਕੇ ਦੇ ਵਿੱਚ ਕੋਈ ਨਜ਼ਦੀਕ ਤਰੀਨ ਕੋਈ ਐਡੀ ਮਾਰਕੀਟ ਨਹੀਂ ਹੈ ਜਾਂ ਐਡਾ ਕੋਈ ਸਿਸਟਮ ਨਹੀਂ ਹੈ ਲੇਕਿਨ ਲੋਕਾਂ ਦੇ ਵਾਸਤੇ ਇਹ ਸਸਤਾ ਬਾਜ਼ਾਰ ਆ ਔਰ ਲੋਕ ਇੱਥੋਂ ਆਪਣੀ ਖਰੀਦੋ ਫਰੋਖਤ ਕਰਕੇ ਯਾਨੀ ਕਿ ਲੈ ਕੇ ਜਾਂਦੇ ਨੇ ਇਲਾਕੇ ਵਾਸਤੇ ਬਹੁਤ ਅੱਛੀ ਇੱਕ ਮਾਰਕੀਟ ਆ ਔਰ ਹਫਤੇ ਵਾਸਤੇ ਲੇਕਿਨ ਇਹ ਵੀ ਬਾਜ਼ਾਰ ਜਿਹੜਾ ਨਾ ਸਿਆਸਤ ਦੀ ਨਜ਼ਰ ਹੋ ਰਿਹਾ ਕਿ ਜਿਹੜਾ 3-4 ਬਾਜ਼ਾਰ ਨਹੀਂ ਲੱਗੇ ਤੁਸੀਂ ਦੇਖਦੇ ਪਏ ਕਿ ਬਹੁਤ ਸਾਰੇ ਦੁਕਾਨਦਾਰ ਵਿਚਾਰੇ ਭਾਈ ਜਿਹੜੇ ਆਪਣਾ ਆਉਂਦੇ ਨੇ ਆਖਰ ਇੰਨਾ ਰਿਜ਼ਕ ਕਮਾਉਣ ਵਾਸਤੇ ਆਏ ਨੇ ਇੰਨਾ ਮਾਲ ਲੈ ਕੇ ਆਏ ਨੇ ਇਹਨਾਂ ਨੇ ਕਿੱਥੇ ਮਾਲ ਵੇਚਣਾ ਅਗਰ ਇਹਨਾਂ ਦਾ ਇਹੀ ਰੋਜ਼ਗਾਰ ਆ ਇਹੀ ਸਿਸਟਮ ਆ ਲੋਕ ਜਿਹੜੇ ਕਹਿ ਰਹੇ ਆ ਕਿ ਬਾਜ਼ਾਰ ਦੀ ਪਰੇਸ਼ਾਨੀ ਇਹਨਾਂ ਨੂੰ ਬਣਦੀ ਆ ਔਰ ਹੋਰ ਵੀ ਜਿਹੜੇ ਮਾਰਕੀਟ 'ਚ ਇਸ ਜਿਹੜੇ ਬਾਜ਼ਾਰ ਦੇ ਵਿੱਚ ਹੋਰ ਲੋਕ ਹੈ ਉਹਨਾਂ ਦੇ ਕੋਲੋਂ ਵੀ ਪੁੱਛਦੇ ਹਾਂ ਹੋਰ ਸਾਰਾ ਕੁਛ ਪੂਰੇ ਬਾਜ਼ਾਰ 'ਚੋਂ ਪਤਾ ਕਰਦੇ ਹਾਂ ਮੰਜੀਆਂ ਦੇ ਲੈ ਕੇ ਆਏ ਨੇ ਔਰ ਮੈਂ ਇਹਨਾਂ ਦੇ ਕੋਲੋਂ ਵੀ ਪੁੱਛਣਾ ਅਸਲਾਮ ਅਲੈਕਮ ਕੀ ਹਾਲ ਆ ਵਾਲੇਕਮ ਸਲਾਮ ਆਪਣਾ ਨਾਮ ਤੇ ਦੱਸੋ ਜ਼ਰਾ ਮਲਕ ਜ਼ਾਹਦ ਤੇ ਕਿੰਨਾ ਅਰਸਾ ਹੋ ਗਿਆ ਬਾਜ਼ਾਰ ਲਗਾਉਂਦੇ ਆ ਹੋ ਹੀ ਗਏ ਕੋ 5-6 ਸਾਲ 5-6 ਸਾਲ ਤੋਂ ਬਾਜ਼ਾਰ ਲਗਾ ਰਹੇ ਹਾਂਜੀ ਇਹਦੇ ਵਿੱਚ ਸੁਣਿਆ ਹੁਣ ਜਿਹੜਾ ਬਾਰ-ਬਾਰ ਬੰਦ ਹੁੰਦਾ ਤੁਹਾਡੇ ਵਾਸਤੇ ਕੀ ਪਰੇਸ਼ਾਨੀ ਹੈ ਸਾਡੇ ਵਾਸਤੇ ਬਹੁਤ ਜ਼ਿਆਦਾ ਪਰੇਸ਼ਾਨੀ ਹੈ ਜੀ ਕਿਉਂ ਬੰਦ ਹੁੰਦਾ ਇਹਦੀ ਵਜ੍ਹਾ ਕੀ ਬੰਦ ਹੈ ਬਸ ਸਿਆਸਤ ਦੀ ਵਜ੍ਹਾ ਨਾਲ ਇੱਕ ਦੂਜੇ ਦੀ ਮੁਖਾਲਫਤ ਦੀ ਵਜ੍ਹਾ ਨਾਲ ਅੱਛਾ ਇਹ ਜ਼ਿਆਦਾਤਰ ਮੈਂ ਲੋਕਾਂ ਦੁਕਾਨਦਾਰਾਂ ਦੇ ਕੋਲੋਂ ਸੁਣਦਾ ਪਿਆ ਕਹਿੰਦੇ ਸਿਆਸਤ ਦੀ ਨਜ਼ਰ ਹੋ ਰਿਹਾ ਇਹ ਸਿਆਸਤ ਦੀ ਵਜ੍ਹਾ ਕੀ ਮਸਲ ਹੈ ਸਿਆਸਤ ਬਸ ਜਿਹੜੀ ਪਾਰਟੀ ਆਉਂਦੀ ਹੈ ਜਿਹਦਾ ਹੱਥ ਪੈਂਦਾ ਉਹ ਕਹਿੰਦਾ ਜੀ ਸਾਨੂੰ ਲੱਭੇ ਬਾਜ਼ਾਰ ਅਸੀਂ ਲਵਾਈਏ ਅੱਛਾ ਉਹਦੇ ਵਿੱਚ ਵੀ ਅਸੀਂ ਲੋਕ ਜਿਹੜੇ ਆ ਤੁਹਾਡਾ ਰੋਜ਼ਗਾਰ ਅੱਛਾ ਚੱਲਦਾ ਪਿਆ ਸਾਡਾ ਰੋਜ਼ਗਾਰ ਅੱਲਾ ਦਾ ਸ਼ੁਕਰ ਹੈ ਜਦੋਂ ਦਿਹਾੜੀ ਲੱਗਣੀ ਹੈ ਫੇਰ ਤੇ ਅੱਛਾ ਚੱਲਣਾ ਅੱਛਾ ਜਦੋਂ ਨਾ ਲੱਗੇ ਫੇਰ ਤੇ ਅਸੀਂ ਲੋਕਾਂ ਕੋਲ ਧਾਰੇ ਮੰਗੀਦੇ
ਭਾਈ ਸਾਨੂੰ ਉਧਾਰ ਦੇ ਦੇ ਸਾਡਾ ਆਟਾ ਮੁੱਕਾ ਇੰਤਜ਼ਾਮੀਆਂ ਦਾ ਤੁਹਾਡੇ ਨਾਲ ਕੀ ਤਾਮਨ ਆ ਇੰਤਜ਼ਾਮੀਆਂ ਦਾ ਤਾਮਨ ਵੀ ਠੀਕ ਆ ਉਹ ਜੀ ਦੁਕਾਨਦਾਰ ਕਹਿ ਰਹੇ ਇਹ ਜਿਹੜਾ ਬਾਜ਼ਾਰ ਬਾਰ-ਬਾਰ ਬੰਦ ਹੁੰਦਾ ਨਾ ਇਹ ਸਿਆਸਤ ਦੀ ਨਜ਼ਰ ਹੁੰਦਾ ਵਾ ਲਿਹਾਜ਼ਾ ਇਹਨਾਂ ਗਰੀਬ ਲੋਕਾਂ ਦਾ ਰੋਜ਼ਗਾਰ ਚੱਲਦਾ ਵਾ ਇੱਥੋਂ ਇਹਨਾਂ ਨੇ ਇਹੀ ਹਫ਼ਤੇ ਬਾਅਦ ਮਕਸਦ ਇੱਕ ਰੂਟੀਨ ਆ ਰਿਜ਼ਕ ਕਮਾ ਕੇ ਖੜਨਾ ਹੁੰਦਾ ਤੁਹਾਨੂੰ ਦੁਹਾ ਰਿਹਾ ਸਾਨੂੰ ਦੁਕਾਨਦਾਰਾਂ ਦੀਆਂ ਹੋਰ ਵੀ ਮਜ਼ੀਦ ਜਿਹੜਾ ਦੁਕਾਨਦਾਰਾਂ ਨੂੰ ਪੁੱਛਣੇ ਆ ਕੀ ਹਾਲ ਆ ਸੁਣੇ ਠੀਕ ਠਾਕ ਮੈਂ ਇੱਥੇ ਇੱਕ ਭਾਈ ਖਲੋਤੇ ਨੇ ਉਹਨਾਂ ਦੇ ਕੋਲ ਵੀ ਜੁੱਤੀਆਂ ਦਾ ਸਟਾਲ ਕਾਫੀ ਸਾਰਾ ਲੱਗਾ ਹੋਇਆ ਉਹਨਾਂ ਦਾ ਵੀ ਕੰਮ ਆ ਤੇ ਇਹਨਾਂ ਦੇ ਕੋਲੋਂ ਹੀ ਪੁੱਛਣੇ ਅਸਲਾਮ ਅਲੈਕਮ ਕੀ ਹਾਲ ਆ ਨਾਮ ਦੱਸੋ ਆਪਣਾ ਜ਼ਰਾ ਰਿਜ਼ਵਾਨ ਤੇ ਇਹ ਬਾਜ਼ਾਰ ਬੰਦ ਹੋ ਰਿਹਾ ਜੀ ਕੀ ਵਜ੍ਹਾ ਇਹ ਕਮੇਟੀ ਵਾਲੇ ਅਸੀਂ ਜਿਹੜਾ ਹੈਗੇ ਪੀਟੀਆਈ ਵਾਲੇ ਆ ਅੱਛਾ ਤੇ ਇਹ ਜਿਹੜਾ ਅਸੀਂ ਤੁਹਾਨੂੰ ਪਤਾ ਵਾ ਤੇ ਕਰਪਸ਼ਨ ਕਾਰਡ ਕੇ ਦੇ ਛੇੜ ਜਿੱਤਿਆ ਹੈਗਾ ਵਾ ਉਹਦੀ ਵਜ੍ਹਾ ਤੋਂ ਫਿਰ ਇਹ ਕਰ ਲਿਆ ਗਿਆ ਕਮੇਟੀ ਵਾਲਿਆਂ ਦੀ ਵਜ੍ਹਾ ਤੋਂ ਬੰਦ ਹੋ ਰਿਹਾ ਜਾਂ ਸਿਆਸਤ ਦੀ ਵਜ੍ਹਾ ਤੋਂ ਨਹੀਂ ਸਿਆਸਤ ਦੀ ਵਜ੍ਹਾ ਤੋਂ ਬੰਦ ਹੋ ਰਿਹਾ ਇਸ ਕਿਉਂਕਿ ਕਰਪਸ਼ਨ ਕਾਰਡ ਕੇ ਛੇੜ ਜਿੱਤਿਆ ਹੈਗਾ ਨਾ ਤੇ ਹਾਂਜੀ ਤੁਸੀਂ ਕੀ ਕਹਿਣਾ ਚਾਹ ਰਹੇ ਬਾਜ਼ਾਰ ਦੇ ਵਿੱਚ ਲੱਗ ਆਏ ਤੇ ਕਹਿੰਦੇ ਗਰੀਬਾਂ ਦੀ ਰੋਟੀ ਲੱਗੀ ਹੈ ਭਾਈ ਅੱਛਾ ਜੀ ਹਾਂਜੀ ਮਸੇ ਕਿੰਨਾ ਅਰਸਾ ਹੋ ਗਿਆ ਤੁਹਾਨੂੰ ਇਹ ਬਾਜ਼ਾਰ ਨੂੰ ਮੈਨੂੰ ਘੱਟ ਤੋਂ ਘੱਟ 5 ਸਾਲ ਹੋ ਗਏ ਇੱਥੇ ਇਸ ਬਾਜ਼ਾਰ ਦੇ ਵਿੱਚ ਰਿਜ਼ਕ ਕਮਾ ਕੇ ਲੈ ਕੇ ਜਾਂਦੇ ਹਾਂਜੀ ਬੱਚਿਆਂ ਦੀ ਰੋਟੀ ਲੈ ਕੇ ਜਾਈਏ ਤੇ ਇਹ ਹੁਣ ਜਿਹੜਾ ਅੱਗੇ 3-4 ਦਫਾ ਬੰਦ ਹੋਇਆ ਉਹਦੇ ਵਿੱਚ ਤੁਹਾਨੂੰ ਨੁਕਸਾਨ ਕੀ ਹੋਇਆ ਸਾਡਾ ਰੋਟੀ ਬੰਦ ਹੋ ਗਈ ਆ ਸਾਡਾ ਹੋਰ ਕੀ ਨੁਕਸਾਨ ਹੋਣਾ ਬੇਲੇ ਲੈਣੇ ਆਉਂਦੇ ਆ ਠੀਕ ਆ ਨਾ ਜਿੱਥੇ ਚੁੱਲ੍ਹਾ ਇੱਕ ਚੱਲਦਾ 25-25 ਹਜ਼ਾਰ ਰੁਪਇਆ ਗੈਸ ਦਾ ਬਿੱਲ ਭੇਜਦੇ ਆ ਤੇ ਅਸੀਂ ਗਰੀਬਾਂ ਨੇ ਕਿੱਥੋਂ ਦੇਣੇ ਨੇ ਬਿੱਲ ਇਹਨਾਂ ਨੂੰ ਦੇਖਿਆ ਜੀ ਲੋਕਾਂ ਕੋਲੋਂ ਸੁਣਿਆ ਤੁਸੀਂ ਦੁਕਾਨਦਾਰ ਕਹਿ ਰਹੇ ਕਿ ਜਿੱਥੇ ਇੱਕ ਘਰ ਦੇ ਵਿੱਚ 25-25 ਹਜ਼ਾਰ ਰੁਪਇਆ ਬਿੱਲ ਆਉਂਦਾ ਹੋਏਗਾ ਉੱਥੇ ਜਿੱਥੇ ਉਹ ਅਗਰ 4 ਬਾਜ਼ਾਰ ਨਹੀਂ ਲੱਗਦੇ ਇੱਕ ਬਾਜ਼ਾਰ ਨਹੀਂ ਲੱਗਦਾ ਇਹ ਕਿਸ ਤਰ੍ਹਾਂ ਕਮਾ ਕੇ ਲੈ ਕੇ ਜਾਣਗੇ ਕਿਸ ਤਰ੍ਹਾਂ ਸਾਰਾ ਲੇਕਿਨ ਇਹ ਬਾਜ਼ਾਰ ਜਿਹੜਾ ਸਿਆਸਤ ਦੀ ਨਜ਼ਰ ਹੋ ਰਿਹਾ ਇਹ ਬਾਜ਼ਾਰ ਸਿਆਸਤ ਦੀ ਨਜ਼ਰ ਨਹੀਂ ਹੋਣਾ ਚਾਹੀਦਾ ਇਹਨੂੰ ਮਸਲ ਚੱਲਣਾ ਚਾਹੀਦਾ ਮੈਂ ਬਹੁਤ ਸਾਰੇ ਗਰੀਬ ਲੋਕ ਯਾਨੀ ਕਿ ਦੁਕਾਨਦਾਰ ਕੋਈ ਵੀ ਆ ਨਾ ਜਿਹੜਾ ਇੱਥੇ ਕਮਾਉਣ ਰਿਜ਼ਕ ਵਾਸਤੇ ਆਇਆ ਜੀ ਉਹ ਮਾੜਾ ਬੰਦਾ ਹੀ ਆ ਮਾੜਾ ਹੀ ਬੰਦੇ ਨੇ ਰਿਜ਼ਕ ਕਮਾਉਣ ਆਉਣਾ ਅਤੇ ਇਹ ਭਾਈ ਹੋਣੀ ਨੇ ਇਹਨਾਂ ਦੇ ਕੋਲ ਵੀ ਲੈਸਾਂ ਦਾ ਕੰਮ ਹੈਗਾ ਕਾਫੀ ਨਲਕੀ ਅਤੇ ਇਹਨਾਂ ਦੇ ਕੋਲੋਂ ਵੀ ਪੁੱਛਦੇ ਹਾਂ ਕਿ ਇਹ ਬਾਜ਼ਾਰ ਦੇ ਮਤਲਬ ਕੀ ਕਹਿਣਾ ਚਾਹ ਰਹੇ ਸਲਾਮ ਅਲੈਕਮ ਵਾਲੇਕੁਮ ਸਲਾਮ ਆਪਣਾ ਨਾਮ ਦੱਸੋ ਪਹਿਲੇ ਰਾਣਾ ਇਫਤਖਾਰ ਅੱਛਾ ਬਾਜ਼ਾਰ ਦੇ ਮਤਲਬ ਕੀ ਕਹਿਣਾ ਬਾਜ਼ਾਰ ਦੇ ਮਤਲਬ ਜੀ ਰੋਟੀ ਕਮਾਉਣੀ ਸਾਡੇ ਵਾਸਤੇ ਇੰਨੀ ਮੁਸ਼ਕਲ ਇਹਨਾਂ ਨੇ ਕਰ ਦਿੱਤੀ ਆ ਅਤੇ ਮਹਿੰਗਾਈ ਇੰਨੀ ਕਰਤੀ ਆ ਬਿੱਲ ਦੇ ਕੇ ਅਸੀਂ ਮਰ ਚੱਲੇ ਹਾਂ ਸਮਝਦੇ ਹੋ ਆਏ ਦਿਨ ਕਦੀ ਇਹ ਉਦੋਂ ਹੀ ਕੰਮ ਹੁੰਦਾ ਵਾ ਜਦੋਂ ਇਹਨਾਂ ਦੀ ਹਕੂਮਤ ਬਦਲਦੀ ਆ ਨੂਨ ਲੀਗ ਵਾਲੇ ਕਹਿੰਦੇ ਅਸੀਂ ਲਵਾਉਣਾ ਵਾ ਸਾਰੇ ਬਾਜ਼ਾਰ ਬੰਦ ਕਰਵਾ ਦਿੰਦੇ ਆ ਸਾਡੇ ਵਾਸਤੇ ਮੁਸੀਬਤ ਖੜੀ ਕੀਤੀ ਇਹਨਾਂ ਨੇ ਨਾ ਇਹ ਰੋਟੀ ਕਮਾਉਣ ਦੇ ਰਹੇ ਆ ਸਮਝਦੇ ਹੋ ਐਡੀ ਮੁਸੀਬਤ ਸਾਡੇ ਵਾਸਤੇ ਖੜੀ ਕੀਤੀ ਇਹਨਾਂ ਨੇ ਸਿਆਸਤ ਦੀ ਨਜ਼ਰ ਆ ਬਾਜ਼ਾਰ ਉਹ ਕਹਿੰਦਾ ਮੈਂ ਲਵਾਉਣਾ ਕਹਿੰਦਾ ਮੈਂ ਲਵਾਉਣਾ ਪੀਟੀਆਈ ਵਾਸਤੇ ਸਾਰੇ ਬਾਜ਼ਾਰ ਪੀਟੀਆਈ ਦੇ ਅਸੀਂ ਬੰਦ ਕਰਾਉਣੇ ਤੇ ਨੂਨ ਲੀਗ ਦੇ ਅਸੀਂ ਲਵਾਉਣੇ ਸਾਡੇ ਵਾਸਤੇ ਮੁਸੀਬਤ ਖੜੀ ਕੀਤੀ ਇਹਨਾਂ ਨੇ ਯਾਨੀ ਕਿ ਗਰੀਬ ਆਦਮੀ ਵਾਸਤੇ ਗਰੀਬ ਬੰਦੇ ਵਾਸਤੇ ਪਰੇਸ਼ਾਨੀ ਹਰ ਟਾਈਮ ਇਹਨਾਂ ਨੇ ਕੀਤੀ ਆ ਰੋਟੀ ਕਮਾਉਣੀ ਮੁਸ਼ਕਲ ਹੋਈ ਬਿੱਲ ਇਹਨਾਂ ਨੇ ਲੰਬੇ ਕਰੀ ਭੇਜੀ ਜਾ ਰਿਹਾ ਕਿ ਅਸੀਂ ਬਿੱਲ ਦੇਣੇ ਮੁਸ਼ਕਲ ਕੀਤੇ ਸਾਡੇ ਵਾਸਤੇ ਯਾਨੀ ਰਾਸ਼ਨ ਲਿਆਈਏ ਕਿ ਬਿੱਲ ਇਹਨਾਂ ਦੇ ਦਈਏ ਸਾਡੇ ਵਾਸਤੇ ਪਰੇਸ਼ਾਨੀ ਖੜੀ ਕੀਤੀ ਇਹਨਾਂ ਨੇ ਜੀ ਦੇਖਦੇ ਪਏ ਦੁਕਾਨਦਾਰਾਂ ਦੇ ਕੋਲੋਂ ਮੁਖਤਲਫ ਸਾਰੇ ਬਹੁਤ ਸਾਰੇ ਦੁਕਾਨਦਾਰਾਂ ਦੇ ਕੋਲੋਂ ਮੈਂ ਪੁੱਛਗਿੱਛ ਕਰ ਰਿਹਾ ਵਾਂ ਕਿ ਇਸ ਬਾਜ਼ਾਰ ਦੇ ਵਿੱਚ ਪਰੇਸ਼ਾਨੀ ਕੀ ਬਣ ਰਹੀ ਹੈ ਉਹਨਾਂ ਨੂੰ ਹੋਰ ਵੀ ਜਿਹੜੇ ਸਾਡੇ ਇੱਥੇ ਦੁਕਾਨਦਾਰ ਭਾਈ ਬੈਠੇ ਨੇ ਕਾਫੀ ਅਰਸੇ ਤੋਂ ਬਾਜ਼ਾਰ ਲਗਾ ਰਹੇ ਅਸਲਾਮ ਅਲੈਕਮ ਪਰ ਕੀ ਹਾਲ ਆ ਆ ਮੇਰੇ ਪਿਛਲੇ ਪਾਸੇ ਜੀ ਕੱਪੜੇ ਦੀ ਦੁਕਾਨ ਆ ਜਨਾਬ ਤੇ ਕਾਫੀ ਸਾਰਾ ਭਾਈ ਨਾਲ ਕੰਮ ਅੱਛਾ ਦੱਸੋ ਜੀ ਸੂਟ ਕਿਹੜੇ ਆਪਣੇ ਕੋਲ ਹੁੰਦੇ ਸਭ ਤੋਂ ਆਪਣੇ ਕੋਲ ਜੀ ਲੌਨ ਦੇ ਸੂਟ ਹੁੰਦੇ ਬ੍ਰਾਂਡ ਦੇ 2 ਪੀਸ 3 ਕਿੰਨੇ ਅਰਸੇ ਤੋਂ ਇਹ ਬਾਜ਼ਾਰ ਲਗਾ ਰਹੇ 18 ਸਾਲ ਤੋਂ ਇਹ ਬਾਜ਼ਾਰ ਕਿੰਨੇ ਸਾਲ ਤੋਂ ਲਾ ਰਹੇ 8 ਸਾਲ ਹੋ ਗਏ ਆ 8 ਸਾਲ ਦੇ ਉੱਤੋਂ ਇਹ ਜਿਹੜਾ ਬਾਜ਼ਾਰ ਬਾਰ-ਬਾਰ ਬੰਦ ਹੋ ਰਿਹਾ 2-3 ਦਫਾ 4 ਦਫਾ ਬੰਦ ਹੋ ਗਿਆ ਇਹ ਗਰੀਬ ਨੂੰ ਮਾਰਉਂਦੇ ਹੋਰ ਕਿੰਨਾ ਇਹਨਾਂ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹ ਰਹੇ ਵੀ ਇਹ ਗਰੀਬ ਨੂੰ ਮਾਰਦੇ ਉਦਾਂ ਹੀ ਬਸ ਇਹ ਬਾਜ਼ਾਰ ਬੰਦ ਕਿਉਂ ਹੁੰਦਾ ਆ ਪਾਰਟੀ ਬੇਸ ਤੇ ਸਿਆਸਤ ਦੀ ਨਜ਼ਰ ਸਿਆਸਤ ਦੀ ਨਜ਼ਰ ਕਰਤਾ ਗਰੀਬ ਨੂੰ ਹੋਰ ਕਿੰਨਾ ਇਹਨਾਂ ਨੇ ਜੀ ਦੁਕਾਨਦਾਰਾਂ ਦਾ ਤੁਸੀਂ ਅਕਸਰ ਦੇਖਦੇ ਪਏ ਸੁਣਦੇ ਪਏ ਕਿ ਇਹ ਹਰ ਇੱਕ ਦਾ ਕਹਿਣਾ ਕਿ ਇਹ ਬਾਜ਼ਾਰ ਬੰਦ ਹੋਣ ਦੀ ਵਜ੍ਹਾ ਹੈ ਕਿ ਬਾਜ਼ਾਰ ਸਿਆਸਤ ਦੀ ਨਜ਼ਰ ਹੁੰਦਾ ਹੈ ਕੋਈ ਯਾਨੀ ਕਿ ਇਹ ਇਸ ਕਿਉਂਕਿ ਫੈਸਲਾਬਾਦ ਦੇ ਵਿੱਚੋਂ ਵਾਕਈ ਇਹ ਜ਼ਾਹਰ ਹੈ ਲੋਕਾਂ ਨੇ ਤੁਸੀਂ ਦੇਖਿਆ ਕਿ ਪੀਟੀਆਈ ਜਿਹੜੀ ਕਲੀਨ ਸਵੀਪ ਕਰਕੇ ਗਈ ਹੈ ਨੂਨ ਲੀਗ ਨੂੰ ਬਿਲਕੁਲ ਛੱਡ ਕੇ ਗਈ ਆ ਔਰ ਪੀਟੀਆਈ ਦਾ ਇੱਕ ਅਰੂਜ ਹੈ ਇੱਕ ਇੱਥੇ ਦੌਰ ਹੈਗਾ ਲੇਕਿਨ ਹੁਣ ਉਹ ਇਹ ਨੂਨ ਲੀਗ ਵਾਲੇ ਬਹਿ ਗਏ ਹਕੂਮਤ ਦੇ ਉੱਤੇ ਉਹ ਇਸ ਬਾਜ਼ਾਰ ਨੂੰ ਬੰਦ ਕਰਨਾ ਚਾਹ ਰਹੇ ਕੁਛ ਲੋਕ ਯਾਨੀ ਕਿ ਦੁਕਾਨਦਾਰਾਂ ਦੇ ਬਕੌਲ ਕਹਿਣਾ ਕਿ ਕੁਛ ਮਾਸ਼ ਲੋਕ ਅੱਛਾ ਜੀ ਇੱਥੇ ਹਰ ਜਗ੍ਹਾ ਤੇ ਹਾਂਜੀ ਜਿੱਥੇ ਵੀ ਪੀਟੀਆਈ ਦਾ ਬਾਜ਼ਾਰ ਬੰਦ ਕਰਾ ਰਹੇ ਆ ਅੱਛਾ ਸੱਤ ਚੱਕ ਲੱਗ ਰਿਹਾ ਵਾ ਪੀਟੀਏ ਦਾ ਬਾਜ਼ਾਰ ਉਹ ਵੀ ਬੰਦ ਕਰਾਤਾ ਉੱਥੇ ਲੱਗ ਰਿਹਾ ਵਾ ਮਹਿਮੂਦਾਬਾਦ ਅਸਲ ਮਹਿਮੂਦਾ ਏਰੀਆ ਆਉਂਦਾ ਵਾ ਉਹ ਵੀ ਬੰਦ ਕਰਾਤਾ ਵਾ ਆ ਵੀ ਅਸਲ ਮਹਿਮੂਦ ਏਰੀਏ 'ਚ ਆਉਂਦਾ ਵਾ ਇਹ ਵੀ ਬੰਦ ਕਰਾਤਾ
कोई होर परेशानी है तुहानू? सिर्फ आई है सियासत दी नज़र खत्म होती जावे बस। इंतजामिया वालों कोई परेशानी तो नहीं? इंतजामिया ने साडे वास्ते इन्नी चीज़ों जायद कर के लग जाए, गरीब बंदे का रोजगार हजारों हिसाब ना बंदा रोजगार कमा खड़ रहा इतों जी। देखते पे दुकानदार कह रहे कि अपना रोजगार कमा के खड़ रहे। बाजार बंद क्यों हो रहा जी, की वजह? ये जनाब जिहड़े लवान वाले जिन्हां दी जगह वा उन्होंने सपोर्ट पीटीआई दी कीती है, इस वजह तो उन्हां दा बाजार बंद कराउंदे ने। हुण जिहड़े लान वाले इहदे सारे पीटीआई दे नहीं ना सारे, यानी कि सियासत ही नज़र हो रहा, सियासत ही नज़र हो रहा। और जिहड़े बालातन इत्थे अफसर बैठे ने आ मेयर शेर जे वो, इन्हां के गुजारिश है कम से कम रमजान जी तुसीं इस गल्ल करन दिओ। तुहाडा रोजगार बेहतर आ इत्थे? रोजगार बेहतर जे करन देन ते, जदों करन ही नहीं देना ते बेहतर। तुहानू इंतजामिया दे कोलों कोई परेशानी है? सानू मुकामी इंतजामिया कोई परेशानी नहीं, जिहड़े लवान वाली है सानू, जिहड़े इहदे गवर्नमेंट दी इंतजामिया उहनां कोलों परेशानी है, यानी कि कारपोरेशन दे कोलों। आए दिन बाजार बंद करवाउंदे ने, ना इत्थे बिजली चाहीदी, ना इत्थे गैस चाहीदी, ना इत्थे सफाई दा कोई रौला वा, ना इत्थे ट्रैफिक दा कोई रौला, फिर बाजार बंद करवाउंदे की जे उह बंदा पीटीआई दा। देख रहे तुसीं इन्हां बजुर्गां दी वी गल सुणदे पिया कि कह रहे कि इह सानूं अच्छा रोजगार इत्थों कमा के खड़दे आ, सानूं कोई परेशानी नहीं है कोई किसे किस्म दा, इत्थे कहड़ा कोई दुकान दा गैस देना, कोई बिल देना, कोई बिजली देनी है, लेकिन सानूं इंतजामिया दे कोलों कोई परेशानी नहीं है किसे किस्म दी। साडे नाल तावन कर रहे आ, लेकिन यह बाजार जिहड़ा सियासत दी नज़र हुंदा वा, यह सियासी लोग जिहड़े आ जिदा नून लीग दे लोग आ, उह सारे इस बाजार नूं बंद करवाउणा चाह रहे आ। इह सी इन्हां दी दुकानदारां दी, की हाल है सर? ठीक ठाक हो? तो इस तरह मसू बहुत सारे दुकानदार जिन्हों दिया मैं बहुत सारे इंटरव्यू लाए ने। मैं एक होर स्टाल दे उत्थे आया जनाब, ये हैगा वा गारमेंट्स का स्टाल आ। तो जी जनाब सलाम अलैकुम। वालेकुम। सब तो पहले अपना नाम दसो। मेरा नाम मुहम्मद ईशान जी। अच्छा जी, तो इस बाजार के मतलब की कहना चाहते हो? सर बाजार में मतलब यही कहना चाहेंगे कि ये जो है गरीब आवाम के लिए लगाया जाता है, गरीबी आवाम यहाँ पे परचेजिंग करने आती है, और जो स्टॉल होल्डर हैं वो भी तकरीबन पुअर ही हैं, इतने नहीं हैं सोर्सेज के वो जो है कि शॉप वगैरह कोई बना सकें, इतनी उनके पास अखराजात नहीं है कि वो जो अपना रोज़गार को किसी जगह पे चला सके। ये कि रोज़गार है डेली बेसिस पे है, इसके लिए जो है ना हुकूमत को चाहिए कि इसका जो है, बल्कि हुकूमत को खुद चाहिए कि रिलीफ दे। अच्छा, उनको सुने बाजार सियासत ही नज़र होता वा, ये बारे की कहना चाह रहे? यही है कि ये बाजार सिर्फ सियासत की बेस पे बंद हो रहा है, सियासत में इसको कोई इन्फेट करने की ज़रूरत नहीं है, क्योंकि जो हुक्मरान है वो भी हमारे ही वोटों से बनते हैं और बाद में हमें ही तंग करते हैं। रिजक अच्छा कमा के खा रहे थे? शुक्र अल्हम्दुलिल्लाह, इधर से हम अच्छा रिजक कमा के खा ले जा रहे हैं। इंतजामिया ने कोलो कोई परेशानी है किसी किस्म की? कोई परेशानी नहीं इंतजामिया की तरफ से, इंतजामिया सिर्फ और कारपोरेशन और सियासत, और सियासत हमें तंग करती है। देखिया जी, तुसी इन्हां दे कोलों भी सुनिया कि कहिंदे सानूं इंतजामिया दे कोलों कोई किसे किस्म दी परेशानी नहीं है, लिहाजा परेशानी अगर है कारपोरेशन दे कोलों है, क्योंकि जदों आणगे अपना समान इन्हां दा चुके लजणगे इन्हां दा नुकसान होएगा, और ये बाजार सियासत दी नज़र हो रहा, ये सियासत दी नज़र नहीं होना चाहिए। इत्थे बहुत सारे गरीब लोगों का रिजक लगा वा, आ साडे कोल आ देखो, एक सामने होर स्टाल लगा कपड़ियां दा, इन्हां दे कोल जेंट्स दे सूट आ मेरे ख्याल जिहड़े। अस्सलाम वालेकुम। की हाल? वालेकुम सलाम भाई जी। की हाल भाई जी? ठीक ठाक हो? शुक्र अलहमदुलिल्लाह। की नाम है अपना? मेरा नाम मीनुल्लाह जी। किन्ना अरसा हो गया बाजार लाउंदे आ तुहानू? तकरीबन 10 साल हो गए। ऐ बाजार लाउंदे आ किन्ना साल हो गए? 2 साल हो गए। अच्छा, इत्थे कोई तुहानू इंतजामिया कोलों परेशानी है? नहीं, कोई परेशानी नहीं। जिहड़ा बाजार बंद हो रहा उहदी की वजह? बहनो कमेटियां नजायज़ तंग करदे आ। अच्छा, बिला वजह आणे तंग करदे आ, क्योंकि फिर इहदा मतलब सियासत ही नज़र हो रहा बाजार? ਪਤਾ ਨਹੀਂ ਇਹ ਲੈ ਜਾਂਦਾ ਇਹਨਾਂ ਕੀ ਮਸਲਾ ਵਾ, ਸੁਭਾ ਆਏ ਸੀ ਕਮੇਟੀ। ਯਾਨੀ ਕਿ ਤੁਹਾਡਾ ਨੁਕਸਾਨ ਨਹੀਂ ਹੁੰਦਾ ਜਦੋਂ? ਨੁਕਸਾਨ ਹੁੰਦਾ ਵਾ ਭਾਈ, ਚੁੱਕ ਲੈ ਜਾਂਦੇ ਸਮਾਨ। ਅੱਛਾ, ਜਦੋਂ ਆਉਂਦੇ ਕਾਰਪੋਰੇਟ ਤੁਹਾਡਾ ਸਮਾਨ ਵੀ ਲੈ ਜਾਂਦੇ? ਸਮਾਨ ਚੁੱਕ ਲੈ ਜਾਂਦੇ ਨੇ। ਅੱਛਾ ਜੀ, ਬਾਜ਼ਾਰ ਬੰਦ ਤੇ ਹੋਣਾ ਹੀ ਹੋਣਾ, ਜਿਹੜਾ ਉਸ ਲਹਿਦਾ ਜਿਹੜਾ ਨੁਕਸਾਨ ਹੈ, ਉਸ ਤੋਂ ਬਾਅਦ ਜਿਹੜਾ ਇਹਨਾਂ ਦੀ ਦਿਹਾੜੀ ਟੁੱਟਣੀ ਇੱਕ ਲਹਿਦਾ ਨੁਕਸਾਨ ਆ, ਜਿਹੜਾ ਇਹਨਾਂ ਦਾ ਸਮਾਨ ਚਲੇ ਜਾਂਦਾ ਨਾਲ, ਉਹ ਜ਼ਿਆਦਾ ਨੁਕਸਾਨ ਹੈ। ਹਾਂਜੀ ਜਨਾਬ ਵਾਲਾ, ਤੁਸੀਂ ਦੇਖਦੇ ਪਏ ਸੋ ਬਾਜ਼ਾਰ ਦਾ, ਮੈਂ ਇੰਟਰਵਿਊ ਵਗੈਰਾ ਸਾਰਾ ਕੀਤਾ, ਔਰ ਦੁਕਾਨਦਾਰਾਂ ਦੇ ਕੋਲੋਂ ਵੀ ਬਹੁਤ ਸਾਰੇ ਲੋਕਾਂ ਦੇ ਕੋਲੋਂ ਪੁੱਛਿਆ ਕਿ ਉਹਨਾਂ ਦੀ ਪਰੇਸ਼ਾਨੀ ਮੁਸੀਬਤ ਜਿਹੜੀ ਬਣਦੀ ਉਹਨਾਂ ਦੇ ਇੱਥੇ, ਕੋਈ ਜਿਹੜਾ ਮਸਲਾ ਮਸਾਇਲ ਹੈ, ਇਹ ਬਾਜ਼ਾਰ ਕਿਉਂ ਬੰਦ ਹੁੰਦਾ? ਪਹਿਲੇ 3 ਬਾਜ਼ਾਰ ਜਿਹੜੇ, 4 ਬਾਜ਼ਾਰ, ਇਹ ਬਾਜ਼ਾਰ ਨਹੀਂ ਲੱਗਾ। ਉਹਦੇ ਨਾ ਲੱਗਣ ਦੀ ਵਜ੍ਹਾ ਕੀ ਹੈ ਕਿ ਸਿਆਸਤ ਦੀ ਨਜ਼ਰ ਬਾਜ਼ਾਰ ਹੋ ਰਿਹਾ ਸੀ, ਕਿ ਨੂਨ ਲੀਗ ਜਿਹੜਾ ਇਸ ਬਾਜ਼ਾਰ ਨੂੰ ਲੱਗਣ ਨਹੀਂ ਸੀ ਦੇ ਰਹੀ। ਕੁਛ ਲੋਕਾਂ ਦਾ ਕਹਿਣਾ ਕਿ ਜਿਹੜੀ ਇੰਤਜ਼ਾਮੀਆਂ ਨੇ
इस बाजार नू यानी कि पी टी आई दे उन्होंने हमायत की थी या पी टी आई दे नाल चले ने इस वजह तो नून लीग इस बाजार नू लगन नहीं दे रही। लिहाजा ये बाजार जिहड़ा लोगों के वास्ते बहुत अच्छा वा, दुकानदार अपना रिजक कमा के लैके जाते हैं, बर्तन वाले ने, कपड़े वाले ने, जिस तरह लैसा वाले ने, होर छोटे गारमेंट्स का जिहड़ा सब्जी वाले ने, बहुत सारे लोग ने जिहड़ा अपना अपना रिजक कमा के इत्थों लैके जाते हैं। और सब दा सब गरीब लोग ने, कोई किराए ते रह रहा, कोई किसी तरह, कोई किसी के घर चार बच्चे खाने वाले ने, किसी के कोल चार जी रहने वाले ने, और रिजक उन्हां दा कहते कि जिदा 25-25 हज़ार रुपया उन्हां दे गैस का बिल जा आ जाता, उन्हां दा सिस्टम घर का नहीं चलता, उन्हां दा रोज़गार नहीं चलता। इस वजह तो बाजार बंद होने दे नाल उन्हां दा बहुत ज़्यादा नुकसान होता है, क्योंकि बाजार जिस तरह बंद होता है इस तरह उन्हों का नुकसान होता है, और दिहाड़ी टुटती गरीब आदमी की यह बड़ा मसला बनता है। और ये खास तौर पर यह बाजार जोड़ा ना सानसिंह रोड सानसिंह फाटक तो अंदर आइए जोड़ा ये रोड सीधा निकलता अपना जवेद कंडे वाल पुरानी चुकी जिदा हाजियाबाद में जा मिलता है, क्योंकि इधरों निकलीए तो सीधा अपना शिख अपना झुमरे रोड से जा मिलता है। लिहाजा ये बाजार की परेशानी का सब तो वड्डा मसला यही है कि ये सियासत की नज़र हो रहा है, लेकिन लोगों का कहना है कि सियासत की नज़र नहीं होना चाहिए, लोग अपना इतने रिजक कमा के लैके जाते हैं, दुकानदारों वास्ते भी फायदा है और जोड़े अहले इलाका के लोग ने उन्हों वास्ते भी बहुत सारा बेहतर आ, गरीब लोग इतों रिजक कमा समान लैके जाते हैं, और सब का यानी कि सिस्टम चलिया है। और मैं कोशिश कराँगा जिथे तक मेरी आवाज़ जाती है कि ये बाजार में सियासत की नज़र नहीं होना चाहिए, ये बाजार जोड़ा इन्हां गरीब लोग जिहड़े रिजक कमा रहे ने उन्हां दा रिजक चलना चाहिए, और जिहड़े इस बाजार नूं आखर जिहड़ा लगवा रहा है वह भी गरीब आदमी, वो भी कोई मजदूरी है, कुछ सिस्टम चलता पे है। अल्लाह दी ज़ात पाक सब ते करम करे, मालिक कायनात इन्हां दे रिजक दे विच इजाफा फरमाए, और रमज़ान का महीना है और मालक सब दे उत्ते करम करे, सब दीआं परेशानियां मुसीबतां दूर फरमाए। अपने भाई नूं याद रखना दुआवां दे विच, ते चैनल मेरा जिंदगी दे मेले इहनूं सबसक्राइब जरूर कर लेना, वीडियो लाइक भी करना। अल्लाह हाफिज़ जनाब।